साडे जन शक्ति साहब हरीश रावत जी साडे साहब का पीसीसी दे प्रधान साहब सुनील जाखड़ जी फिर तुसी लिख देना कि होर सी उत्थे बोलना और साडे नवे नियुक्त किए हुए प्रधान साहब नवजोत सिद्धू जी सारे साडे साबका पीसीसी दे प्रधान साहब साडे साबका मुख्यमंत्री साहिबा और अज जिहड़े अज इत्थे सुशोभ सारे मेरे वीरो भैणों तुसी दूर दूर तो आए हो बहुत अज थोड़े शुक्रगुजार है मैनू भी ये तीन चार जड़े अपने वर्किंग प्रेसिडेंट साहब नियुक्त किए ने साडे प्रधान ने सोनिया जी ने कुलजीत नागरा जी संगत सिंह जी गिलचिया सुखविंदर डैनी जी ते पवन गोयल जी उन्होंने भी बहुत बधाई होए थोनू भी बधाई होए नवजोत जी क्योंकि तुसी कारोबार सारे पंजाब का तुसी अगले साडे पार्टी का चलाना है और कोई छोटी गल नहीं होंदी पंजाब दे विच समस्यावां बहुत ने नहीं आ रहा आ रही है आवाज नहीं आ रही नहीं सुन रही नहीं देखो कुछ नेड़े तो फिर हुण आ रही है हुण ओके गुड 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 पहली गल तो मैं जड़ी गल कहना चाहना है कि जाखड़ साहब और मैं बहुत साल चार साल असी इकट्ठे रहे हैं जिन्ना इन्होंने प्यार दिता मैनू मेरी कोशिश हर वेले रही कि जैसे कबीर नूं प्यार दिंदे आ उही प्यार दिता मैं उन्होंने और इन्होंने कदे भी ना नहीं की किसी गल मेरे ते कह रहे हैं कि मैंने ना नहीं की असल मैं इन्होंने कह रहा पूरी कोशिश इन्होंने की थी। समय लंघ जाता है लोगों की आशावां बंदियां ने तो फिर थोड़ी देर बाद लोग कह लग जाते हैं कि किसी ने कुछ नहीं किया किसी ने कुछ नहीं किया लेकिन मैं तुम्हें दस सकता जिन्हें इन्होंने किया है और जो प्राप्त पंजाब के प्राप्तियां हुई ने कोई हुकूमत नहीं पहला उठ के कह सकती कि असी किया चाहे अज मैं बलबीर जी नूं देख रहा सामने बैठे कोविड का मसला ये सोनी साहब कितने हो तुसी बैठे सोनी साहब ने मैडिकल एजुकेशन वालों इन्होंने हेल्थ वालों जिस तरीके नाल साडी कोविड दी जंग लड़ी मेरा ख्याल पंजाब नंबर एक ते इस काम च आया है साडे लोग काफ़ी इस बीमारी दे विच मरे 16,000 के करीब पंजाबी मरे ने इस बीमारी लेकिन इन्होंने दिन रात ये दोनों ने अपने काम किए ने और असी सारे शुक्रगुजार हैं इस वेले 56 साढ़े नवे केस आए हैं और सिर्फ दो मौत हुई जिते 300-400 मौत बेली होंगे सी और वाहेगुरु करे तीसरा फेरा जिहड़ा कहिंदे ने कोविड का वो ना आवे साढ़े लेकिन असी तैयारी पूरी कर रहे हैं ये कर रहे हैं और मेडिकल एजुकेशन कर रहे हैं ताकि यह काम अगे ना हो ये तो पहला सामना सानू करना पड़ा दूसरा साड़ी एजुकेशन सिंगल साहब कितने उठे हाँ बैठे ने पूरे हिंदुस्तान दे विच नंबर एक प्राइमरी एजुकेशन विच पंजाब नूं नियुक्त किया गया और उहदे विच यही नहीं 3,00,000 बच्चों ने प्राइवेट स्कूलों नूं छड्ड के साडे इन्हां दे स्कूल गवर्नमेंट स्कूलों दे विच आए ने जिथे असीं पूरी कुछ किस्म कीती एजुकेशन कीती छोटी गल नहीं होंदी कुछ लेकिन ये किया इन्हां एग्रीकल्चर दे विच पंजाब नूं एक नंबर ते नियुक्त किया गया असी पिछले साल जैसे कणक की पैदावार सी पिछली बार मध्य प्रदेश सी असी फिर अगे निकल गए झोने दे विच तो निका जा 2% धरती पंजाब दी और 2% साडे लोग 2% तों घट्ट वी लोग इन्ना कुछ असी प्राप्त कर बैठे ये कहना कि गवर्नमेंट कितने पिछे रह गई कोई गल्लां हो जांदियां ने कई कानूनी व्यवस्था हो जांदी है बरगाड़ी का जिक्र होया कोटकपुरे का जिक्र होया बेबलकलां का होया ज्वारके का होया
ਇਹ ਸਾਰੀਆਂ ਗੱਲਾਂ ਸੰਬੰਧਿਤ ਨੇ ਕਾਨੂੰਨ ਨਾਲ। ਕਾਨੂੰਨ ਦੇ ਵਿੱਚ ਇਹ ਸਾਰੇ ਚਲਾਨ ਪੇਸ਼ ਹੋ ਗਏ। ਅਕੀਲਾ ਜਿਹੜਾ ਚਲਾਨ ਸੀ ਔਰ ਇਹਨਾਂ ਨੇ ਹਾਈ ਕੋਰਟ ਤੋਂ ਸਟੇਟ ਨੇ ਲੈ ਲਿੱਤਾ ਸੀ, ਉਹ ਅਸੀਂ ਖਤਮ ਕਰਾ ਕੇ ਪਰਸੋਂ ਉਹਦਾ ਚਲਾਨ ਵੀ ਪੇਸ਼ ਕਰਵਾ ਦਿੱਤਾ। ਇਹ ਸਮਾਂ ਲੱਗਦਾ ਹੈ, ਲੇਕਿਨ ਮੈਂ ਇੱਕ ਵਾਅਦਾ ਕੀਤਾ ਸੀ ਪੰਜਾਬ ਨਾਲ ਕਿ ਅਸੀਂ ਕਹੇ ਦੀ ਗੱਲ ਕਿਸੇ ਨੂੰ ਅਸੀਂ ਇਹ ਛੱਡਣੀ ਨਹੀਂ। ਜਿੱਥੇ ਜਿੱਥੇ ਇਹ ਗੱਲਾਂ ਕੀਤੀਆਂ ਨੇ, ਇਹਨਾਂ ਨੇ ਕੀਤੀ ਕੋਸ਼ਿਸ਼। ਬਰਗਾੜੀ ਦਾ ਮਸਲਾ ਇਹਨਾਂ ਨੇ CBI ਨੂੰ ਦੇ ਕੇ ਭੇਜਤਾ, ਔਰ CBI ਉੱਥੇ ਇਨਵੈਸਟੀਗੇਸ਼ਨ ਵੀ ਨਹੀਂ ਕਰਨੀ ਸੀ, ਰੱਖੀ ਬੈਠੀ ਸੀ ਉਸ ਨੂੰ। ਸੁਪਰੀਮ ਕੋਰਟ ਤੱਕ ਜਾ ਕੇ ਅਸੀਂ ਵਾਪਸ ਲੈ ਕੇ ਆਏ ਉਸ ਕੇਸ ਨੂੰ, ਔਰ ਹੁਣ ਉੱਥੇ ਸਾਰੇ ਚਲਾਨ ਪੇਸ਼ ਹੋਏ। ਤੋ ਜਦੋਂ ਲੋਕ ਇਹ ਖੇਡਾਂ ਖੇਡਦੇ ਨੇ ਨਾ, ਅੰਤ ਵਿੱਚ ਲੋਕਾਂ ਨੇ ਇਹਨਾਂ ਨੂੰ ਪਛਾਣ ਲਿੱਤਾ। ਔਰ ਤੁਸੀਂ ਦੇਖਣਾ ਅਗਲੇ ਚੋਣ ਕਿੱਥੇ ਹੋਊਗਾ, ਜਿੱਥੇ ਬਾਦਲ ਰਹਿਣਾ, ਕਿੱਥੇ ਮਜੀਠਾ ਰਹਿਣਾ, ਕੋਈ ਵੀ ਨਹੀਂ ਰਹਿਣਾ, ਬਿਲਕੁਲ ਖਤਮ ਹੋ ਜਾਣਾ ਇਹਨਾਂ। ਤੋ ਇਹ ਗੱਲਾਂ ਇੱਕ ਇਹ ਨੇ। ਦੂਸਰੀ ਗੱਲ ਜੋ ਸਾਨੂੰ ਰਲ ਕੇ ਲੜਨੀ ਪਊ, ਨਵਜੋਤ ਸੁਣੋ, ਇੱਥੇ ਲੈਣੀ ਲੈ। ਪਹਿਲਾਂ ਤਾਂ ਮੈਂ ਇਹਨਾਂ ਮੇਰਾ ਦੱਸਦਾ, ਮੈਂ ਇਹਨਾਂ ਦਾ ਰਿਸ਼ਤਾ ਕੀ ਹੈ। ਰਿਸ਼ਤਾ ਇਹਨਾਂ ਦਾ ਇਹ ਹੈ ਕਿ 1963 ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਔਰ 1963 ਵਿੱਚ ਮੇਰਾ IMA ਤੋਂ ਕਮਿਸ਼ਨ ਹੋਇਆ, ਔਰ ਮੈਂ ਚੀਨ ਦੇ ਬਾਰਡਰ ਤੇ ਪਹੁੰਚਿਆ ਸੀ। ਇੰਨਾ ਫਰਕ ਹੈ ਸਾਡਾ। ਔਰ ਫਿਰ ਇਹਨਾਂ ਦੇ ਪਿਤਾ ਜੀ ਔਰ ਮੇਰੇ ਮਾਤਾ ਜੀ ਇਕੱਠੇ ਰਹੇ। ਉਹ 1900 ਆਪਣੇ DCC ਦੇ ਪ੍ਰਧਾਨ ਸੀ ਪਟਿਆਲੇ ਦੇ, ਔਰ ਇਹਨਾਂ ਦੇ ਪਿਤਾ ਜੀ ਉਹਨਾਂ ਦੇ ਇੱਕ ਉਦੋਂ ਇੱਕੋ ਜਨਰਲ ਸੈਕਟਰੀ ਹੁੰਦਾ ਸੀ, ਇੱਕ ਜਨਰਲ ਸੈਕਟਰੀ ਸੀ ਪਟਿਆਲੇ ਦੇ DCC ਦੇ। ਫਿਰ 1967 ਵਿੱਚ ਇੰਦਰਾ ਜੀ ਨੇ ਮੇਰੇ ਮਦਰ ਨੂੰ ਲੈ ਕੇ ਲੋਕ ਸਭਾ ਦੇ ਵਿੱਚ ਉਹਨਾਂ ਦੀ ਇਲੈਕਸ਼ਨ ਕਰਵਾ ਕੇ ਉੱਥੋਂ ਜਿਤਾ ਕੇ ਲੈ ਕੇ ਗਏ, ਔਰ ਇਹਨਾਂ ਦੇ ਪਿਤਾ ਜੀ ਪ੍ਰਧਾਨ ਬਣ ਗਏ ਸੀ ਪਟਿਆਲੇ ਦੇ। ਔਰ ਮੈਂ ਜਦ 1970 'ਚ ਫੌਜ ਛੱਡ ਕੇ ਆਇਆ ਅਤੇ ਮੈਨੂੰ ਉਦੋਂ ਦੱਸਿਆ ਗਿਆ ਕਿ ਮੈਂ ਮਦਰ ਨੂੰ ਪੁੱਛਿਆ, ਕਹਿੰਦੇ ਕਿ ਤੁਸੀਂ ਪੋਲੀਟਿਕਸ ਦੇ ਵਿੱਚ ਆਪਣਾ ਕਦਮ ਚੱਕੋ। ਮੈਂ ਕਿਹਾ ਮੈਨੂੰ ਤਾਂ ਕੋਈ ਪੋਲੀਟਿਕਸ ਸਹੀ ਦਾ ਪਤਾ ਹੀ ਨਹੀਂ ਹੈ। ਕਹਿੰਦੇ ਨਹੀਂ ਨਹੀਂ ਕੋਈ, ਤੁਸੀਂ ਸਰਦਾਰ ਭਗਵੰਤ ਸਿੰਘ ਨੂੰ ਜਾ ਕੇ ਮਿਲੋ। ਤੋ ਮੇਰਾ ਖਿਆਲ ਪਤਾ ਨਹੀਂ ਕਿੰਨੀਆਂ ਬੈਠਕਾਂ ਅਸੀਂ ਕੀਤੀਆਂ ਉਹਨਾਂ ਨੇ, ਮੈਨੇ ਇਹਨਾਂ ਦੇ ਘਰ 'ਚ ਜਾਂ ਮੇਰੇ ਘਰ 'ਚ, ਔਰ ਇਹਨਾਂ ਨੇ ਮੈਨੂੰ ਕਦਮ ਸਿਆਸਤ ਵਿੱਚ ਉਹ ਲੈ ਕੇ ਆਏ। ਇਹ ਸੀ ਸਾਡਾ ਪਿਛੋਕੜ। ਤੋ ਹੁਣ ਤਾਂ ਵੱਡੇ ਲੱਗਦੇ ਨੇ, ਉਦੋਂ ਤਾਂ ਇੰਨੇ ਜਦ ਮੈਂ ਜਾਂਦਾ ਸੀ ਇਹਨਾਂ ਦੇ ਘਰ 'ਚ 6 ਸਾਲ ਦੀ ਉਮਰ ਸੀ, 6 ਸਾਲ, ਔਰ ਇਹਨੇ ਭਜੇ ਫਿਰਦੇ ਸੀ ਉੱਥੇ। ਹੁਣ ਜਿਹੜੀਆਂ ਗੱਲਾਂ ਆਪਾਂ ਨੂੰ ਕਰਨੀਆਂ ਚਾਹੀਦੀਆਂ ਨੇ, ਇਹ ਸਿਆਸਤ ਦੇ ਵਿੱਚ ਅਸੀਂ ਦੋਨੋਂ ਇਕੱਠੇ ਚੱਲਾਂਗੇ। ਆਪਾਂ ਨੇ ਪੰਜਾਬ ਦਾ ਬਿਹਤਰੀ ਸੋਚਣੀ ਆ, ਸਿਰਫ ਪੰਜਾਬ ਹੀ ਨਹੀਂ, ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਪੰਜਾਬ ਹੀ ਨਹੀਂ, ਸਾਡੀ ਜ਼ਿੰਮੇਵਾਰੀ ਸਾਡੇ ਦੇਸ਼ ਵੱਲ ਵੀ ਹੈ। ਸਾਡਾ 600 ਕਿਲੋਮੀਟਰ ਬਾਰਡਰ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਪਾਕਿਸਤਾਨ ਦੇ ਨਾਲ ਹੈ। ਡੇਲੀ ਉਹਨਾਂ ਦੇ ਉੱਥੇ ਹਥਿਆਰ ਪਹੁੰਚ ਰਹੇ ਨੇ, ਐਮੂਨੀਸ਼ਨ ਪਹੁੰਚ ਰਿਹਾ, RDX ਪਹੁੰਚ ਰਹੀ ਹੈ, ਗ੍ਰੇਨੇਡ ਪਹੁੰਚ ਰਹੇ ਨੇ। ਕਿਸ ਵਾਸਤੇ ਪਹੁੰਚ ਰਹੇ ਨੇ? ਫਿਰ ਦੰਗਾ ਫਸਾਦ ਇੱਥੇ ਕਰਨਾ ਚਾਹੁੰਦੇ ਨੇ। ਔਰ ਇਹ ਪਾਕਿਸਤਾਨੀ ਔਰ ਚੀਨੀ ਹੁਣ ਇਕੱਠੇ ਹੋ ਗਏ, ਔਰ ਹੁਣ ਤੀਜਾ ਇਹਨਾਂ ਨੂੰ ਸਾਥੀ ਮਿਲ ਗਿਆ ਜਿਹੜਾ ਅਮਰੀਕਾ ਛੱਡ ਕੇ ਅਫਗਾਨਿਸਤਾਨ ਚਲੇ ਗਿਆ। ਉਹਨਾਂ ਦੇ ਤਾਲਿਬਾਨ ਨੇ ਆ ਕੇ ਵੀ ਕਸ਼ਮੀਰ ਦੇ ਬਾਰਡਰਾਂ 'ਤੇ ਬਹਿਣਾ ਔਰ ਸਾਡੇ ਪੰਜਾਬ ਦੇ ਬਾਰਡਰਾਂ 'ਤੇ ਬਹਿਣਾ। ਤੋ ਸਾਨੂੰ ਇਹ ਲੜਾਈ ਸਿਰਫ ਹਕੂਮਤ ਨਹੀਂ ਲੜ ਸਕਦੀ, ਪੰਜਾਬ ਦੇ ਲੋਕਾਂ ਨੂੰ ਲੜਨੀ ਪਊ, ਔਰ ਉੱਥੇ ਇਹਨਾਂ ਨੂੰ ਇਹਨਾਂ ਦਾ ਕਦਮ ਇਹਨਾਂ ਨੂੰ ਚੱਕਣਾ ਪਊ। ਮੇਰੀ ਗੱਲ ਸੁਣੋ ਨਵਜੋਤ, ਤੁਸੀਂ ਉਹਦੇ ਗੱਲਾਂ ਕਰ ਰਹੇ ਹੋ, ਤੁਹਾਨੂੰ ਇਹ ਲੜਾਈ ਲੈਣੀ ਪਊਗੀ, ਲੋਕਾਂ ਨੂੰ ਜੋੜਨਾ ਪਊ, ਔਰ ਲੋਕਾਂ ਨੂੰ ਆਪਾਂ ਨੂੰ ਬਿਲਕੁਲ ਦਲੇਰੀ ਨਾਲ ਖੜਾ ਕਰਨਾ ਪਊ, ਤਾਂ ਕਿ ਜਦ ਚੀਨ ਆਏ, ਪਾਕਿਸਤਾਨ ਆਏ, ਤਾਲਿਬਾਨ ਆਉਣ, ਇਕੱਠੇ ਆਉਣ, ਜੋ ਮਰਜ਼ੀ ਆਉਣ, ਜਿੱਥੇ ਮਰਜ਼ੀ ਆਉਣ, ਅਸੀਂ ਡਟ ਕੇ ਖੜਾ ਗਏ। ਪੰਜਾਬੀਆਂ ਨੇ ਬਹੁਤ ਆਪਣਾ ਖੂਨ ਡੋਲਿਆ ਇਸ ਦੇਸ਼ ਵਾਸਤੇ। ਇਸ ਫੌਜ ਦੇ ਵਿੱਚ ਜਿੱਥੇ ਮੈਂ ਰਾਤ ਸੀ, ਰਾਤ ਮੇਰੀ ਪਲਟਨ ਜਿੱਥੇ ਮੈਂ ਆਪਣੇ ਫੌਜ ਦੇ 10 ਸਾਲ ਗੁਜ਼ਾਰੇ, ਉਹ ਪਲਟਨ ਦਾ 175ਵਾਂ ਜਨਮ ਦਿਹਾੜਾ ਹੋਇਆ। ਪਰ ਤੁਹਾਨੂੰ ਪਤਾ ਕਿੰਨੇ ਜੰਗਾਂ 'ਚ ਲੜੇ ਅਸੀਂ? 82 ਜੰਗਾਂ ਦੇ ਵਿੱਚ ਸਾਡੀ ਪਲਟਨ ਲੜੀ ਸੀ, ਅਤੇ ਮੈਂ ਜਵਾਨਾਂ ਦੇ ਨਾਲ ਉੱਥੇ ਜਾ ਕੇ ਖੜਿਆ ਸੀ, ਔਰ ਉਹ ਅੱਜ ਜਾ ਰਹੀ ਹੈ ਉੱਪਰ ਕਸ਼ਮੀਰ ਦੇ ਵਿੱਚ ਫਿਰ ਅਗਲੇ ਹਫ਼ਤੇ। ਤਾਂ ਮੈਂ ਕਿਹਾ ਸੀ ਕਿ ਮੈਂ ਸ਼ਾਮ ਨੂੰ ਅਜੇ ਜਾ ਕੇ ਜਨਮ ਦਿਹਾੜੇ 'ਤੇ ਉੱਥੇ ਕਰਾਂ, ਲੇਕਿਨ ਉਹ ਲੜਨਗੇ ਬਾਰਡਰਾਂ ਦੇ ਉੱਪਰ। ਲੇਕਿਨ ਜਦੋਂ ਇੱਥੇ ਆਉਂਦੇ ਨੇ ਡਰੋਨ, ਔਰ ਡਰੋਨ ਸਿੱਟੇ ਜਾਂਦੇ ਨੇ, ਔਰ ਉਹ ਡਰੋਨ ਚੱਕ ਕੇ ਲੋਕਾਂ ਇੱਥੇ ਗੜਬੜ ਕਰਾਉਣ ਦੀ ਕੋਸ਼ਿਸ਼ ਕਰਦੇ ਨੇ, ਉਦੋਂ
ਆਪਾਂ ਨੂੰ ਕੱਲੇ ਕੱਲੇ ਪੰਜਾਬੀ ਨੂੰ ਆਪਣੀ ਨਿਗਰਾਨੀ ਰੱਖਣੀ ਪਊ, ਤੁਹਾਨੂੰ ਦੇਖਣਾ ਪਊਗਾ ਕਿ ਕੀ ਕਰ ਰਹੇ ਨੇ, ਕਿੱਥੇ ਸਿੱਟ ਰਹੇ ਨੇ, ਔਰ ਪੁਲਿਸ ਨੂੰ ਦੱਸੋ ਤਾਂ ਕਿ ਉਹਨਾਂ ਦੇ ਅਸੀਂ ਉੱਥੇ ਸਭ ਕੁਝ ਚੱਕ ਸਕੀਏ। ਆਮ ਤੌਰ 'ਤੇ ਬਾਰਡਰ ਏਰੀਆ 'ਚ ਹੁੰਦਾ ਕਿਉਂਕਿ ਉਹਨਾਂ ਦੀ ਡਰੋਨ ਬਾਰਡਰ ਤੋਂ ਜ਼ਿਆਦਾ ਨਹੀਂ ਜਾਣਦੇ, ਚਾਹੇ ਪਠਾਨਕੋਟ ਹੋਏ, ਚਾਹੇ ਗੁਰਦਾਸਪੁਰ ਹੋਏ, ਚਾਹੇ ਅੰਮ੍ਰਿਤਸਰ ਤਰਨ ਤਾਰਨ, ਇਸ ਏਰੀਆ 'ਚ ਹੀ ਬੈਲਟ ਫਾਜ਼ਿਲਕਾ ਫਿਰੋਜ਼ਪੁਰ ਤੱਕ ਇਹ ਜਾਂਦਾ ਹੈ। ਤਾਂ ਇਹ ਸਾਨੂੰ ਸਾਰਿਆਂ ਨੂੰ ਇੱਥੇ ਬਚ ਕੇ ਕਰਨਾ ਪਊਗਾ। ਔਰ ਮੈਂ ਤੁਹਾਨੂੰ ਦੱਸ ਦਿੰਦਾ, ਹਕੂਮਤਾਂ ਹੁੰਦੀਆਂ ਨੇ ਬਟ ਪਾਰਟੀਆਂ ਸਦਾ ਵਾਸਤੇ ਚੱਲਦੀਆਂ ਰਹਿੰਦੀਆਂ। ਹੁਣ 134 ਸਾਲ ਦੀ ਆਪਣੀ ਪਾਰਟੀ ਹੈ। ਜੋ ਕਦਮ ਮੈਂ ਪਹਿਲੇ ਦਿਨ ਕਿਹਾ ਸੀ ਜਦੋਂ ਸੋਨੀਆ ਜੀ ਨੇ ਮੈਨੂੰ ਦੱਸਿਆ ਕਿ ਅਸੀਂ ਨਵਜੋਤ ਸਿੱਧੂ ਨੂੰ ਬਣਾਉਣਾ ਚਾਹੁੰਦੇ ਹਾਂ, ਮੈਂ ਉਹਦੇ ਨਹੀਂ ਉਹਨਾਂ ਨੂੰ ਬਾਹਰ ਆ ਕੇ ਪ੍ਰੈਸ ਨੂੰ ਕਿਹਾ ਸੀ ਕਿ ਜੋ ਸਾਡੇ ਕਾਂਗਰਸ ਪ੍ਰੈਜ਼ੀਡੈਂਟ ਦਾ ਫੈਸਲਾ ਹੋਊਗਾ ਉਹਦੇ 'ਤੇ ਅਸੀਂ ਸਿਰ ਝੁਕਾਵਾਂਗੇ। ਔਰ ਮੈਂ ਤੁਹਾਨੂੰ ਉਹ ਦਿਨ ਦੱਸਿਆ ਵੀ ਸਾਰਿਆਂ ਨੇ ਸੁਣ ਲਿਆ ਹੋਊਗਾ, ਉਹਨਾਂ ਨੇ ਆਪਣੀ ਡਿਊਟੀ ਨਿਭਾਤੀ। ਹੁਣ ਸਾਡੇ 'ਤੇ ਪਈ ਰਹੀ ਹੈ ਕਿ ਅਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੀਏ। ਔਰ ਇਹਦੇ ਵਿੱਚ ਮੈਂ ਆਸ ਕਰਦਾ ਕਿ ਅਸੀਂ, ਔਰ ਆਸ ਨਹੀਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਪੰਜਾਬ ਵਾਸਤੇ ਔਰ ਆਪਣੇ ਦੇਸ਼ ਵਾਸਤੇ ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ ਔਰ ਕਾਂਗਰਸ ਪਾਰਟੀ ਨੂੰ ਅੱਗੇ ਰੱਖਾਂਗੇ। ਇਹਦੇ ਵਿੱਚ ਮੈਨੂੰ ਕੋਈ ਭਰੋਸਾ ਨਹੀਂ, ਇਹ ਅਕਾਲੀ ਦਲ ਦੇ ਉੱਪਰ ਉਹ ਤਾਂ ਇਹਨਾਂ ਦੇ ਨਾਲ ਮਿਲਿਆ ਹੁੰਦਾ, ਨਾ ਮੇਰਾ ਕੋਈ ਭਰੋਸਾ ਹੈ ਆਮ ਆਦਮੀ ਪਾਰਟੀ ਨਾਲ। ਉਹਨਾਂ ਦੇ ਵੀ ਸਾਨੂੰ ਖਬਰਾਂ ਨੇ ਕਿ ਪਾਕਿਸਤਾਨ ਦੇ ਨਾਲ ਕੁਝ ਗੱਠਜੋੜ ਕਰਦੇ ਰਹਿੰਦੇ ਨੇ, ਅਤੇ ਅਸੀਂ ਇਹਨਾਂ ਤੋਂ ਆਪਾਂ ਨੂੰ ਬਚਣਾ ਪਊ। ਔਰ ਆਪਣੇ ਅਗਰ ਸੂਬੇ ਨੂੰ ਬਚਾਉਣਾ ਹੈ, ਕਾਂਗਰਸ ਪਾਰਟੀ ਇੱਕ ਜਮਾਤ ਹੈ ਜਿਹੜੀ ਸ਼ੁਰੂ ਤੋਂ ਆਪਣੇ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਨੂੰ ਆਜ਼ਾਦੀ ਨੂੰ ਬਰਕਰਾਰ ਰੱਖਣ ਵਾਸਤੇ ਆਪਣੇ ਕਦਮ ਚੱਕੀ ਆਈ ਹੈ। ਪਤਾ ਨਹੀਂ ਕਿੰਨੇ ਸਾਡੇ ਜੰਗ ਹੋਏ ਨੇ, ਕਿੰਨੇ ਪੰਜਾਬੀ ਸਾਡੇ ਸ਼ਹੀਦ ਹੋਏ ਨੇ, ਲੇਕਿਨ ਹੁਣ ਡਿਊਟੀ ਨਵੀਂ ਪੀੜ੍ਹੀ 'ਤੇ ਪੈ ਗਈ, ਸਾਡੇ 'ਤੇ ਪੈ ਗਈ। ਉਹ ਪੁਰਾਣੀ ਪੀੜ੍ਹੀ ਤਾਂ ਵਿਚਾਰੀ ਚਲੀ ਗਈ ਆਪਣੀ ਡਿਊਟੀਆਂ ਨਿਭਾ ਕੇ, ਔਰ ਸਾਡੀ ਜ਼ਿੰਮੇਵਾਰੀ ਹੈ ਹੁਣ ਕਿ ਆਪਣੇ ਸੂਬੇ ਨੂੰ ਔਰ ਆਪਣੇ ਦੇਸ਼ ਨੂੰ ਆਪਾਂ ਬਰਕਰਾਰ ਰੱਖੀਏ ਔਰ ਇੱਥੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੀਏ ਤਾਂ ਕਿ ਇਹ ਦੋਨੋਂ ਚੀਜ਼ਾਂ ਦਾ ਆਪਾਂ ਚੰਗੀ ਤਰ੍ਹਾਂ ਡੱਟ ਕੇ ਸਾਹਮਣਾ ਕਰ ਸਕੀਏ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਯਾਦ ਰੱਖੋ, ਤੁਹਾਡੇ 'ਤੇ, ਤੁਹਾਡੇ ਮੋਢਿਆਂ 'ਤੇ ਇਹ ਬੋਝ ਪੈਣਾ ਹੈ। ਪ੍ਰਧਾਨ ਦੀ ਪੂਰੀ ਕਰੋ ਸਪੋਰਟ ਔਰ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਦੱਬ ਕੇ ਇਸ ਨੂੰ, ਇਸ ਪੰਜਾਬ ਨੂੰ ਆਪਾਂ ਬਚਾਈਏ ਔਰ ਦੱਬ ਕੇ ਇਹ ਗੈਰ ਜ਼ਿੰਮੇਵਾਰ ਲੋਕਾਂ ਦਾ ਸਾਹਮਣਾ ਕਰੀਏ ਔਰ ਜਿਹੜੇ ਦੁਸ਼ਮਣ ਆਉਂਦੇ ਨੇ ਉਹਨਾਂ ਦਾ ਆਪਾਂ ਡੱਟ ਕੇ ਮੁਕਾਬਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।